ਅੱਜ ਦੋ ਪਾਸੇ ਅਕਾਲੀ ਦਲ ਨੇ ਬਰਸੀ ਮਨਾਈ ਹੈ, ਕਿਹੜਾ ਸਹੀ ਮੰਨਿਆ ਜਾਵੇ ਅਤੇ ਕਿਹੜੇ ਜਿਹੜੇ ਢੋਂਗੀ ਮੰਨੇ ਜਾਣ? ਜਿਹੜੇ ਪੰਥ ਦੀ ਸੋਚ ਲੈ ਕੇ ਤੁਰੇ ਆ ਉਹ ਸਹੀ ਹੈ, ਜਿਹੜੇ ਕੇਵਲ ਆਪਣੀ ਕੁਰਸੀ ਲੈ ਕੇ ਤੁਰੇ ਆ ਅਤੇ ਉਹ ਗਲਤ ਹੈ। ਉਹ ਤੁਹਾਨੂੰ ਕਹਿ ਰਿਹਾ ਕਿ ਉਹ ਕਹੀ ਜਾਣ, ਉਹਨਾਂ ਨੂੰ ਪਤਾ ਸਾਰਾ ਕੁਝ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਤਿਆਗ ਮੰਗਦਾ, ਸ਼੍ਰੋਮਣੀ ਅਕਾਲੀ ਦਲ ਕੁਰਬਾਨੀ ਮੰਗਦਾ। ਉਹ ਕਹਿੰਦੇ ਆ ਜੀ ਜੋ ਤੁਸੀਂ ਮਰਜ਼ੀ ਜ਼ੋਰ ਲਾ ਲਓ, ਭਾਵੇਂ ਜਿੰਨਾ ਮਰਜ਼ੀ ਧਰਮ ਦਾ ਨੁਕਸਾਨ ਹੋ ਜਾਵੇ, ਜਿੰਨਾ ਮਰਜ਼ੀ ਪਾਰਟੀ ਦਾ ਹੋ ਜਾਵੇ, ਮੈਂ ਪਾਰਟੀ ਨਹੀਂ ਛੱਡਣੀ। ਅਸੀਂ ਉਹਨਾਂ ਨੂੰ ਕਿਹਾ ਸੀ ਥੋੜ੍ਹੀ ਚਿਰ ਵਾਸਤੇ ਪਾਸੇ ਹੋ ਜਾਓ, ਪਬਲਿਕ ਸਾਡੇ ਤੋਂ ਟੁੱਟਦੀ ਜਾਂਦੀ ਹੈ, ਨੌਜਵਾਨ ਸਾਡੇ ਨਾਲ ਨਹੀਂ ਰਹੇ, ਜਵਾਨੀ ਸਾਡੇ ਨਾਲ ਨਹੀਂ ਰਹੀ, ਕਿਸਾਨੀ ਸਾਡੇ ਨਾਲ ਨਹੀਂ ਰਹੀ, ਇੱਕ ਵਾਰ ਥੋੜ੍ਹੇ ਸਮਾਂ ਕੱਢੀਏ। ਉਹ ਕਹਿੰਦੇ ਤੁਸੀਂ ਸਾਰੇ ਚੱਲ ਜਾਓ, ਮੈਂ ਨਹੀਂ ਕਰ। ਉਹ ਕਹਿੰਦੇ 99% ਲੋਕ ਸਾਡੇ ਨਾਲ ਹੈ। ਹੋ ਸਕਦਾ, ਹੋ ਸਕ ਅੱਜ ਕਿੰਨਾ ਕੱਟ ਸੀ ਉੱਥੇ? ਅੱਜ ਉੱਥੇ ਮੇਰੇ ਖਿਆਲ 1.5 ਤੋਂ 2 ਹਜ਼ਾਰ ਦਾ ਕੱਟ ਸੀ, ਇੱਥੇ ਵੀ ਤੁਸੀਂ ਦੇਖ ਹੀ ਲਿਆ 7-8 ਹਜ਼ਾਰ ਤੋਂ ਉੱਤੇ ਕੱਟ ਸੀਗਾ। ਸੋ ਇਹ ਆਪੇ ਫਿਰ ਦੱਸਣਾ ਵੀ ਲੋਕ ਕਿੱਥੇ ਹੈ, ਕਮੀ ਕਿੱਥੇ ਲੱਗਦੀ ਹੈ ਤੁਹਾਨੂੰ? ਕਮੀ ਇਹੀ ਹੈ ਕਿ ਸਾਡਾ ਪ੍ਰਧਾਨ ਜਿਹੜਾ ਨਾ ਜੀ ਉਹ ਡਿਕਟੇਟਰ ਹੈ, ਉਹ ਇੱਕ ਕੰਪਨੀ ਦੀ ਤਰ੍ਹਾਂ ਪਾਰਟੀ ਚਲਾਉਣਾ ਚਾਹੁੰਦਾ। ਪਾਰਟੀਆਂ ਕਦੀ ਕੰਪਨੀ ਵਾਂਗੂ ਨਹੀਂ ਚੱਲਦੀਆਂ, ਜੀ ਕਰਦਾ ਕਿਸੇ ਨੂੰ ਕੱਢ ਦਿੰਦਾ, ਜੀ ਕਰਦਾ ਕਿਸੇ ਨੂੰ ਪਾ ਲੈਂਦਾ, ਜਿੱਥੇ ਜਾਊਗਾ ਅਤੇ ਉੱਥੇ ਸਰੋਪਾ ਪਾ ਦਿੰਦਾ ਜਿੱਥੇ ਮਰਜ਼ੀ। ਉਹਨੇ ਨਹੀਂ ਵੇਖਣਾ ਕਿ ਬੰਦੇ ਦਾ ਕਿਰਦਾਰ ਕੀ ਹੈ, ਬੰਦੇ ਦੀ ਸੋਚ ਕੀ ਹੈ, ਬੰਦਾ ਕਿਹੜਾ ਹੋਣਾ ਚਾਹੀਦਾ ਪਾਰਟੀ 'ਚ ਨਾ। ਤੁਹਾਨੂੰ ਇੱਕ ਵਾਰ ਪਾਸੇ ਕਰਤਾ ਸੀ, ਤੁਸੀਂ ਵਾਪਸ ਵੀ ਆ ਗਏ ਸੀ, ਤੁਹਾਨੂੰ ਉਹ ਚੀਜ਼ ਦਾ ਹੁਣ ਗਿਲਾ ਹੈ ਕਿ ਮੈਂ ਦੁਬਾਰਾ ਵਾਪਸ ਕਿਉਂ? ਮੈਂ ਵਾਪਸ ਆਈ ਨਹੀਂ, ਮੈਂ ਤਾਂ ਉਹਨੂੰ ਕਿਹਾ ਸੀ ਤੂੰ ਮੇਰੇ ਕੋਲ ਆ ਜਾ, ਉਹ ਆ ਗਏ ਸੀਗੇ। ਮੈਂ ਕਿਹਾ ਜੀ ਤੁਸੀਂ ਆਏ ਜੀ ਆਇਆਂ ਨੂੰ, ਮੈਂ ਪਾਰਟੀ ਦਾ ਕੰਮ ਕਰਨਾ ਬਸ। ਅੱਜ ਤਾਂ ਇਹ ਸਨ ਬੀਬੀ ਜਗੀਰ ਕੌਰ ਜਿਨ੍ਹਾਂ ਨੇ ਗੱਲਬਾਤ ਕੀਤੀ ਹੈ। ਬਾਕੀ ਹੋਰ ਅਪਡੇਟਸ ਦੇਖਣ ਲਈ ਜੁੜੇ ਰਹੋ ਪੰਜਾਬੀ ਨਿਊਜ਼ ਕੌਰਨਰ ਦੇ ਨਾਲ।